हाँ जी, सत श्री अकाल जी सारिਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਵਿਸ਼ਵਕਰਮਾ ਮੋਟਰ ਗਰਾਜ ਤੇ। ਅੱਜ ਅਸੀਂ ਖੋਲੀ ਹੈ ਜੀ ਫਿਗੋ ਤੇ ਫਿਗੋ ਦੀ ਕਰਾਂਗੇ ਇੰਜਨ ਦੀ ਫਿਟਿੰਗ ਤੇ ਫਿਗੋ ਦਾ ਕਰਾਂਗੇ ਇੰਜਨ ਦਾ ਕੰਮ ਓਵਰਹਾਲ ਜੀ। ਤੇ ਸਮਾਨ ਅਸੀਂ ਧੋ ਲਿਆ ਤੇ ਪਿਸਟਨ ਅਸੀਂ ਪਾਵਾਂਗੇ ਗੌਰਸ ਦੇ ਤੇ ਸਲੀਬਾਂ ਅਸੀਂ ਲਵਾ ਲਈਆਂ ਜੀ। ਤੁਸੀਂ ਦੇਖ ਸਕਦੇ ਹੋ, ਬਲਾਕ ਦਾ ਫੇਸ ਦੇਖ ਸਕਦੇ ਹੋ ਜੀ। ਤੇ ਹੁਣ ਅਸੀਂ ਕਰਾਂਗੇ ਜੀ ਇਹਦੇ ਵਿੱਚ ਪਿਸਟਨਾਂ ਦੀ ਫਿਟਿੰਗ ਤੇ ਕ੍ਰੈਂਕ ਦੀ ਫਿਟਿੰਗ ਤੇ ਤੁਹਾਨੂੰ ਦਿਖਾਉਣੇ ਆ ਵੀ ਆਪਦੇ ਤਰੀਕੇ ਨਾਲ ਕਿਵੇਂ ਕਰਦੇ ਆ ਕੰਮ। हाँ जी, असी करांगे ऑयल सपरेटरां दी फिटिंग तो तुसीं देख सकते हो। ऑयल सपरेटर भी कह देंगे, ऑयल शावर भी कह देंगे जी। तुसीं देख सकते हो। हुण इहदी करांगे असीं ब्लाक दे फिटिंग। असीं पूरा प्रैशर दे के जिहड़े इन्हां दे वाल आ जी वो चैक कर लिया ते ये पूरी तरह वर्किंग च है। ते हुण असीं इदां दी करांगे फिटिंग। फोर्ड फिगो शौक नाल करांगे काम ते करांगे बिल्कुल ओके रिपोर्ट। छोटे हाथ पा बने क्लीन है। क्रैंक जी असी पावे स्टैंडर्ड की तो सहज असी यदा करा चैक आपदे तरीके नाल भी इक्को जिहा। हाँ जी, क्रैंक जी साडी स्टैंडर्ड दी आ। मेना तो असीं बिगना का साइज चैक कर लिया, सारिਆਂ ਦਾ ਇੱਕੋ ਜਿਹਾ। हाँ जी, असीं ਜਿਹੜਾ क्रैंक ਦੇ ਵਿੱਚ ਕਨੈਕਟਰ ਆੜ ਕੱਸ ਕੇ ਦੇਖ ਲਿਆ ਵੀ ਜਮਾਂ ਵੀ ਪਲੇ ਨਹੀਂ ਤੇ ਬਿਲਕੁਲ ਜੀ ਓਕੇ ਆ। क्रैंक ਸਾਡੀ ਸਟੈਂਡਰਡ ਤੇ ਆ, ਕੰਪਾਸ ਨਾਲ ਵੀ ਮਿਲ ਲਈ ਅਸੀਂ ਤੇ ਜਿਹੜਾ ਕਨੈਕਟਰ ਆੜ ਦਾ ਕੈਪ ਕੱਸ ਕੇ ਅਸੀਂ ਟੁਕੜੀਆਂ ਵਿੱਚ ਸਟੈਂਡਰਡ ਸਾਈਜ਼ ਦੀਆਂ ਪਾ ਕੇ ਮਿਲ ਲਈ ਤੇ ਬਿਲਕੁਲ ਓਕੇ ਆ, ਮਾਸਾ ਪਲੇ ਨਹੀਂ। क्रैंक ਸਾਡੀ ਆ ਬਿਲਕੁਲ ਓਕੇ। क्रैंक ਅਸੀਂ ਕੀਤੀ ਹੈ ਚੇਂਜ ਹੀ ਇਹਦੀ। ਜਿਹੜੇ ਪਹਿਲਾਂ ਇਹਦੇ 'ਚ ਚੱਕਰ ਸੀਗਾ ਵੀ ਉਹ ਜਿਹੜੀ ਇਹਦੀ क्रैंक ਸੀਗੀ ਜੀ ਉਹ ਗ੍ਰੈਂਡ ਕੀਤੀ ਹੋਈ ਆ 25 ਤੇ ਜਿਹੜੀਆਂ ਥ੍ਰੈਸਟ ਵਾਸ਼ਲਾਂ ਵੀ ਗ੍ਰੈਂਡ ਕਰਤੀਆਂ ਤੇ ਉਹ ਥ੍ਰੈਸਟ ਵਾਸ਼ਲਾਂ ਦਾ ਸਾਈਜ਼ ਸਹੀ ਨਹੀਂ ਹੋਇਆ ਤੇ ਉਹਦੇ ਕਰਕੇ ਇਹਦਾ ਜਿਹੜਾ ਬਲਾਕ ਵੀ ਖਰਾਬ ਹੋ ਗਿਆ ਤੇ ਅਸੀਂ ਇਹਦਾ ਬਲਾਕ ਵੀ ਚੇਂਜ ਕੀਤਾ ਜੀ ਤੇ ਇਹਦੀ क्रैंक ਵੀ ਚੇਂਜ ਕੀਤੀ ਆ। ਤੇ ਹੁਣ ਇਹਦੇ ਵਿੱਚ ਕਰਾਂਗੇ ਫਿਟਿੰਗ ਦੇ ਪੀਸ ਸਾਡੇ ਸਟੈਂਡਰਡ ਤੇ ਆ, क्रैंक ਵੀ ਸਟੈਂਡਰਡ ਤੇ ਆ ਤੇ ਕਰਾਂਗੇ ਬਿਲਕੁਲ ਓਕੇ ਰਿਪੋਰਟ। ਮੇਨਾਂ ਦੀ ਫਿਟਿੰਗ ਹੋ ਚੁੱਕੀ ਆ ਤੇ ਹੁਣ ਅਸੀਂ ਪਾਵਾਂਗੇ ਜੀ ਇੰਜਨ ਸੀਲ। क्रैंक ਦੀ ਪਾਵਾਂਗੇ ਸੀਲ, ਹਲਕਾ ਜਿਹਾ ਲਾ ਲਿਆ ਆਇਲ क्रैंक ਨੂੰ ਤੇ ਕਰਾਂਗੇ ਸੀਲ ਦੀ ਫਿਟਿੰਗ। सील आ साडी बिल्कुल सॉफ्ट जी, तुसीं देख सकते हो। कपड़ा फड़ो साफ नवीं असीं थ्रैस्ट वाशलां पावांगे नवीं तां जो जिहड़ी क्रैंक दी प्ले आ बिल्कुल रवे ओके रिपोर्ट, किसी पासे ना डलक देवे। आ थ्रैस्ट का जिहड़ा पासा जी ये बाहरले पासे हुंदा ते आ पासा अंदरले पासे हुंदा जी। हाँ जी, साडी क्रैंक दे विच तुसीं देख सकते हो थ्रैस्टां दी फिटिंग हो चुकी है ते जिहड़ी क्रैंक दी प्ले असीं कढ़ती है ते जिहड़ी सीलिंग है तुसीं देख सकते हो साडी सीलिंग बना ली है असीं चंगी तरह ही बिल्कुल कर ली है सीलिंग ओके। ते हुण असीं लावांगे जी क्रैंक नूं ऑयल, मेनां नूं लावांगे ऑयल ते ऑयल ला के करांगे उपरले टापे की फिटिंग। हाँ जी, मेना नूं ला लिया असीं ऑयल ते मेना नूं ऑयल ला के करांगे हुण उपरले टापे की फिटिंग, क्रैंक वाले टापे की फिटिंग।
ਹਾਂਜੀ ਜਿਹੜੀ ਸਾਡੀ ਕ੍ਰੈਂਕ ਦੀ ਆ ਫਿਟਿੰਗ ਉਹ ਹੋ ਚੁੱਕੀ ਹੈ ਜੀ। ਨਟ ਨੂਟ ਅਸੀਂ ਸਾਰੇ ਕਰਤੇ ਆ ਟਾਇਟ, ਬਿਲਕੁਲ ਖਿੱਚ ਦਿੱਤੇ ਆ ਜੀ। ਤੇ ਜਿਹੜੀ ਥ੍ਰੈਸਟਾਂ ਦੀ ਪਲੇ ਆ ਤੁਸੀਂ ਦੇਖ ਸਕਦੇ ਹੋ ਵੀ ਮਾਸਾ ਪਲੇ ਨਹੀਂ ਵਿੱਚ ਇਹਦੇ ਜੀ, ਬਿਲਕੁਲ ਓਕੇ ਆ। ਕੋਈ ਜਮਾਂ ਪਲੇ ਨਹੀਂ ਦਿੰਦੀ ਕ੍ਰੈਂਕ, ਕੋਈ ਡਲਕ ਨਹੀਂ ਗਈ। ਕ੍ਰੈਂਕ ਆ ਸਾਡੀ ਸਟੈਂਡਰਡ ਸਾਈਜ਼ ਤੇ ਕ੍ਰੈਂਕ ਆ ਬਿਲਕੁਲ ਓਕੇ। ਤੇ ਤੁਸੀਂ ਦੇਖ ਸਕਦੇ ਹੋ ਵੀ ਗੇੜਾ ਹੱਥ ਨਾਲ ਗੇੜਾ ਆਈ ਜਾਂਦਾ ਤੇ ਬਿਲਕੁਲ ਰੈਲੀ ਕ੍ਰੈਂਕ ਆ। ਤੇ ਥ੍ਰੈਸਟਾਂ ਵੀ ਬਿਲਕੁਲ ਰੈਲੀਆਂ। ਜਿਹੜੀਆਂ ਥ੍ਰੈਸਟਾਂ ਦੀ ਪਲੇ ਕੱਢਦੇ ਆ ਜੀ ਅਸੀਂ, ਜਦੋਂ ਕ੍ਰੈਂਕ ਦੀ ਥ੍ਰੈਸਟਾਂ ਦੀ ਪਲੇ ਪੈ ਜੂਗੀ ਤਾਂ ਜਿਹੜੀ ਇੰਜਨ ਵਾਲੀ ਸੀਲਾਂ ਦੀ ਲੀਕਿੰਗ ਆ ਉਹ ਬੰਦ ਨਹੀਂ ਹੋਣੀ। ਤੇ ਇਸੇ ਕਰਕੇ ਜਿਹੜੀਆਂ ਅਸੀਂ ਥ੍ਰੈਸਟਾਂ ਦੀ ਨੂੰ ਚੰਗੀ ਤਰ੍ਹਾਂ ਰੱਖ ਕੇ ਧਿਆਨ 'ਚ ਦੇ ਕੱਢ ਕੇ ਪਲੇ ਤੇ ਇਹ ਕ੍ਰੈਂਕ ਦੀ ਕੀਤੀ ਹੈ ਜੀ ਫਿਟਿੰਗ। ਤੇ ਤੁਸੀਂ ਸਾਡੀ ਇੰਜਨ ਸੀਲਿੰਗ ਜਿਹੜੀ ਦੇਖ ਸਕਦੇ ਹੋ ਜਿੱਦਾਂ ਕੰਪਨੀ ਦੀ ਬਣਦੀ ਆ ਉਸ ਤਰੀਕੇ ਨਾਲ ਅਸੀਂ ਬਣਾਤੀ ਹੈ ਜੀ। ਤੇ ਹੁਣ ਅਸੀਂ ਪਾਵਾਂਗੇ ਪਿਸਟਨ ਤੇ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰੀਕੇ ਨਾਲ ਅਸੀਂ ਕਰਦੇ ਹਾਂ ਪਿਸਟਨਾਂ ਦੀ ਫਿਟਿੰਗ। ਟਰੈਕਟਰਾਂ ਦੇ ਬੋਸ਼ਾ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਿਲਕੁਲ ਆ ਪੂਰੇ ਕੋਈ ਪਲੇ ਨਹੀਂ, ਬਿਲਕੁਲ ਆ ਓਕੇ ਆ ਜੀ ਫਿੱਟ। ਹੁਣ ਅਸੀਂ ਕਰਾਂਗੇ ਫਿੱਟ, ਬੋਸ਼ਾ ਬਿਲਕੁਲ ਓਕੇ, ਕੋਈ ਪਲੇ ਨਹੀਂ ਤੇ ਬਿਲਕੁਲ ਆ ਜੀ ਓਕੇ ਰਿਪੋਰਟ ਦੇ। ਹੁਣ ਅਸੀਂ ਇਹਦੀ ਕਰਾਂਗੇ ਫਿਟਿੰਗ। ਹਾਂਜੀ ਆ ਤੁਸੀਂ ਸਲੀਬਾਂ ਦੇ ਵਿੱਚ ਰਿੰਗਾਂ ਦਾ ਗੈਪ ਦੇਖ ਸਕਦੇ ਹੋ ਜੀ। ਜਿਹੜਾ ਰਿੰਗਾਂ ਦਾ ਗੈਪ ਆ ਬਿਲਕੁਲ ਓਕੇ ਆ। ਸਲੀਬਾਂ ਦੇ ਵਿੱਚ ਤੁਸੀਂ ਰਿੰਗਾਂ ਦਾ ਗੈਪ ਕਰ ਸਕਦੇ ਹੋ ਜੀ ਚੈੱਕ। ਕਰੋ ਜੀ ਚੈੱਕ, ਸਲੀਬਾਂ ਸਾਡੀਆਂ ਬਿਲਕੁਲ ਓਕੇ ਆ ਜੀ। ਜਿਹੜੀਆਂ ਅਸੀਂ ਸਲੀਬਾਂ ਲਵਾਉਣੇ ਆ ਜੀ ਇਹ ਬਲਾਕ ਹੁੰਦਾ ਅਲਮੂਨੀਅਮ ਦਾ। ਇਹਦੀ ਜਿਹੜੀ ਕੰਗਣੀ ਹੁੰਦੀ ਹੈ ਜੀ ਬਹੁਤ ਘੱਟ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਵੀ ਛੋਟੀ ਜਿਹੀ ਕੰਗਣੀ ਹੈ ਇਹਦੀ, ਆਸੇ ਪਾਸੇ ਇਹਦੇ ਪਾਣੀ ਚੱਲਦਾ। ਤੇ ਇਹ ਬਲਾਕ ਦੇ ਜਿਹੜੀ ਅਸੀਂ ਸਲੀਬ ਲਵਾਉਣੇ ਜੀ ਥੱਲੇ ਟੱਕਰ ਛੱਡ ਕੇ ਫਿਰ ਸਲੀਬ ਲਵਾਉਣੇ ਆ ਤਾਂ ਜੋ ਉੱਪਰਲੇ ਪਾਸੇ ਹੈੱਡ ਗੈਸਕਟ ਦਾ ਦਬਾਅ ਪੈ ਜੇ, ਹੈੱਡ ਦਾ ਦਬਾਅ ਪਏ ਤੇ ਥੱਲੋਂ ਬਲਾਕ ਨਾਲ ਟੱਕਰ ਲੱਗ ਜੇ ਤੇ ਸਲੀਬ ਇਹਦੀ ਹਿੱਲੇ ਨਾ। ਇਸ ਤਰੀਕੇ ਨਾਲ ਅਸੀਂ ਲਵਾਉਣੇ ਆ ਜੀ ਸਲੀਬਾਂ ਤੇ ਆਪਦੇ ਜਾਣੇ ਕੰਮ ਕਰਦੇ ਆ ਬਿਲਕੁਲ ਓਕੇ। ਪਿਸਟਨ ਪਾਵਾਂਗੇ ਜੀ ਬਿਲਕੁਲ ਬ੍ਰੈਂਡ ਨਿਊ ਨਵੇਂ ਗੌਰਸ ਕੰਪਨੀ ਦੇ ਤੇ ਬਹੁਤ ਵਧੀਆ ਰਿਜ਼ਲਟ ਆ ਜੀ, ਬਹੁਤ ਵਧੀਆ ਚੱਲਦੇ ਆ। ਇਸੇ ਕਰਕੇ ਅਸੀਂ ਗੌਰਸ ਦੇ ਪਿਸਟਨ ਪਾਵਾਂਗੇ ਇਹਦੇ 'ਚ ਤੇ ਤੁਹਾਨੂੰ ਦਿਖਾਉਣੇ ਵੀ ਆਪਦੇ ਤਰੀਕੇ ਨਾਲ ਕਿਵੇਂ ਕਰਦੇ ਕੰਮ ਆ ਜੀ। ਕੈਪਾਂ ਨੂੰ ਲਾ ਕੇ ਆਇਲ ਤੇ ਕੈਪ ਦੀ ਕਰਾਂਗੇ ਫਿਟਿੰਗ। ਹਾਂਜੀ ਇਹ ਸਾਡੇ ਸੇਠ ਸਾਹਿਬ ਰਾਜ ਕੁਮਾਰ ਜੀ। ਅਸੀਂ ਜਿਹੜਾ ਵੀ ਸਾਡੀਆਂ ਗੱਡੀਆਂ ਦਾ ਪਾਰਟ ਆਉਂਦਾ ਇਹ ਸੇਠ ਕੋਲ ਆਉਂਦਾ ਜੀ। ਹੁੰਡਾਈ ਸਾਡੀ ਜਿੰਦ ਜਾਨ। ਇੱਕ ਇੰਜਨ ਸਾਡੇ ਕੋਲ ਹੁੰਡਾਈ ਦਾ ਜ਼ਰੂਰ ਖੁੱਲਿਆ ਹੁੰਦਾ ਜੀ। ਆਹ ਦੇਖੋ ਹੁਣ ਇੱਕ ਹੋਰ ਬੰਨੀ ਜਾਂਦੇ ਅਸੀਂ, ਪਹਿਲਾਂ ਦੂਜੀਆਂ ਵੀਡੀਓ ਪਾਤੀਆਂ ਤੇ ਇਹਦੀ ਵੀਡੀਓ ਬਣਾਉਣ ਦਾ ਮੌਕਾ ਨਹੀਂ ਮਿਲਿਆ ਕਿਉਂਕਿ ਇਹ ਹੈਗੀ ਹੈ ਵਰਨਾ 올ਡ ਮਾਡਲ, ਵਰਨਾ ਫਲੂਇਡ 2014 ਮਾਡਲ ਤੇ ਇਹਦਾ ਕਰੀਏ ਨੇ ਇੰਜਨ ਇਹਦੇ ਆਲਰੇਡੀ ਰਿੰਗ ਮੋਟੀ ਆਉਂਦੇ ਜੀ। ਲੋਕਾਂ ਨੂੰ ਕਰਕੇ ਚੰਗੀ ਤਰ੍ਹਾਂ ਚੈੱਕ ਤੇ ਹੁਣ ਅਸੀਂ ਠੋਕਾਂਗੇ ਜੀ ਸਲੀਬ ਦੇ ਵਿੱਚ ਪਿਸਟਨ ਦੀ ਕਰਾਂਗੇ ਫਿਟਿੰਗ। ਇਹ ਨਟਾਂ ਦੇ ਬਿਗਨ ਵਾਲੇ ਨਟ ਚੰਗੀ ਤਰ੍ਹਾਂ ਕਰਤੇ ਜੀ ਤਸੱਲੀ ਨਾਲ, ਟਾਇਟ ਤੇ ਮੇਨ ਵਾਲੇ ਨਟਾਂ ਦੀ ਵੀ ਕਰਾਤੀ ਹੈ ਤਸੱਲੀ। ਆਇਲ ਪੰਪ ਦੀ ਕਰਾਂਗੇ ਫਿਟਿੰਗ ਤੇ ਆਇਲ ਪੰਪ ਅਸੀਂ ਪਤਾ ਜੀ ਨਵਾਂ, ਤੁਸੀਂ ਦੇਖ ਸਕਦੇ ਹੋ ਬਿਲਕੁਲ ਨਵਾਂ। ਹਾਂਜੀ ਆਇਲ ਪੰਪ ਦੀ ਫਿਟਿੰਗ ਹੋ ਚੁੱਕੀ ਹੈ ਤੇ ਹੁਣ ਅਸੀਂ ਕਰਾਂਗੇ ਨਟਾਂ ਦੀ ਕਸਾਈ। ਤੇ ਜਿਹੜੇ ਨਟ ਹੁੰਦੇ ਆ ਜੀ ਬਾਕੀ ਇੰਜਨ ਦੇ ਸਾਰੇ ਉੱਤਰਲੇ ਪਾਸੇ 8 ਨੰਬਰ ਗੋਟੀ ਲੱਗਦੀ ਹੈ, ਇਹਨੂੰ ਉੱਪਰੋਂ 10 ਨੰਬਰ ਲੱਗਦੀ ਹੈ ਜੀ। ਇਹਨਾਂ ਹੁੰਦੀ ਹੈ ਜੀ ਇਹਦੇ ਨਟ 10 ਨੰਬਰ ਵਾਲੀ ਹੁੰਦੇ ਆ ਮੂਰਲੇ। ਹਾਂਜੀ ਜਿਹੜੇ ਆਇਲ ਪੰਪ ਦੇ ਨਟਾਂ ਦੀ ਕਸਾਈ ਤਸੱਲੀ ਨਾਲ ਕਰਤੀ ਹੈ ਜੀ ਅਸੀਂ। ਤੇ ਹੁਣ ਅਸੀਂ ਕਸਾਂਗੇ ਜੀ ਆਇਲ ਪੰਪ ਦੀ ਜਾਲੀ ਤੇ ਫਿਰ ਕਰਾਂਗੇ ਚੈਂਬਰ ਦੀ ਫਿਟਿੰਗ। ਹਾਂਜੀ ਆ ਜਿਹੜੀਆਂ ਟਿੱਕੀਆਂ ਅਸੀਂ ਆਰਲਾ ਟਾਇਰ ਲਾ ਕੇ ਨਵੀਆਂ ਲਾਤੀਆਂ, ਇਹ ਟਿੱਕੀਆਂ ਸਵਿਫਟ ਦੇ ਬਲਾਕ ਵਾਲੀਆਂ ਹੀ ਪੈ ਜਾਂਦੀਆਂ ਜੀ। ਇਹਨਾਂ ਦਾ ਤੇ ਉਹਨਾਂ ਦਾ ਜਿਹੜੀਆਂ ਇਹਦੀਆਂ ਰੀਜਨਲ ਦੇ ਤੇ ਸਵਿਫਟ ਦੇ ਬਲਾਕ ਟਿੱਕੀਆਂ ਦਾ ਸਾਈਜ਼ ਹੁੰਦਾ ਜੀ ਸੇਮ। ਹਾਂਜੀ ਆਇਲ ਪੰਪ ਦੇ ਵਿੱਚ ਪਾ ਕੇ ਹਲਕਾ ਜਿਹਾ ਆਇਲ ਤਾਂ ਜੋ ਜਿਹੜਾ ਆਇਲ ਦਾ ਸਰਕੂਲੇਸ਼ਨ ਦੇ ਵਿੱਚ ਇਹਨੂੰ ਆਸਾਨੀ ਨਾਲ ਇਹ ਤੇਲ ਚੱਕ ਲਏ। ਜਿਹੜੀ ਆਇਲ ਪੰਪ ਵਾਲੀ ਜਾਲੀ ਹੈ ਜੀ ਅਸੀਂ ਕਰਤੀ ਹੈ ਸਾਫ਼। ਤੇ ਹੁਣ ਅਸੀਂ ਕਸਾਂਗੇ ਜੀ ਆਇਲ ਪੰਪ ਤੇ। ਆਇਲ ਪੰਪ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਪਾ ਲਿਆ ਆਇਲ ਤਾਂ ਜੋ ਉਹਨੂੰ ਤੇਲ ਚੱਕਣ ਦੇ ਵਿੱਚ ਹੋ ਜੇ ਆਸਾਨੀ।
ਤੇ ਹੁਣ ਅਸੀਂ ਕਰਾਂਗੇ ਜੀ ਜਾਲੀ ਦੀ ਫਿਟਿੰਗ। ਜਾਲੀ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਚੰਗੀ ਤਰ੍ਹਾਂ ਝਾੜ ਲਿਆ, ਤਾਂ ਜੋ ਇਹਦੇ ਵਿੱਚ ਜਿਹੜੀ ਕੋਈ ਐਨਾ ਬਾਉਂਡ ਸੀ ਉਹ ਵੀ ਸਾਫ਼ ਕਰ ਲਈਏ ਜੀ, ਕੋਈ ਕਚਰੇ ਵਗੈਰਾ ਬਿਲਕੁਲ ਕਰ ਲਿਆ ਕਲੀਨ। ਤੇ ਹੁਣ ਅਸੀਂ ਇਹਦੀ ਕਰਾਂਗੇ ਜੀ ਫਿਟਿੰਗ। ਥੋੜ੍ਹਾ ਜਿਹਾ ਵਿੰਗਾ ਸੀ, ਅਸੀਂ ਚੰਗੀ ਤਰ੍ਹਾਂ ਕਰ ਲਿਆ ਸਿੱਧਾ ਕਰਕੇ ਚੈਂਬਰ ਦੀ ਜਿਹੜੀ ਹੈ ਬਿਲਕੁਲ ਓਕੇ ਰਿਪੋਰਟ ਕਰ ਲਿਆ ਜੀ, ਬਿਲਕੁਲ ਕਰ ਲਿਆ ਸਿੱਧਾ, ਤਾਂ ਜੋ ਇਹਦੀ ਜਿਹੜੀ ਲੀਕਿੰਗ ਆ ਜਿਹੜੀ ਸੈੱਟ ਰਵੇ, ਵੀ ਇਹ ਲੀਕ ਨਾ ਕਰੇ, ਕਿਉਂਕਿ ਇਹਦੇ ਜੈਨ ਨਹੀਂ ਹੁੰਦਾ ਜੀ, ਇਹ ਸਿਲੀਕੋਨ ਨਾਲ ਹੀ ਠੱਲਣਾ ਪੈਣਾ ਆਪਾਂ ਨੂੰ। ਤੇ ਹੁਣ ਅਸੀਂ ਕਰਾਂਗੇ ਚੈਂਬਰ ਦੀ ਫਿਟਿੰਗ। ਤੇ ਐਲ ਪੰਪ ਵਾਲੀ ਜਾਲੀ ਤੁਸੀਂ ਦੇਖ ਸਕਦੇ ਹੋ, ਬਾਕੀ ਸਾਰੇ ਅਸੀਂ ਨਾਲ ਤਸੱਲੀ ਨਾਲ ਦੱਸਦੇ ਆ ਜੀ। ਉਹਨੂੰ ਅਰਲਾ ਟਾਇਟ ਲਾਉਣ ਦਾ ਮਕਸਦ ਸਾਡਾ ਤਾਂ ਹੀ, ਕਿਉਂ ਅਰਲਾ ਟਾਇਟ ਅਸੀਂ ਤਾਂ ਲਾਈ ਆ ਤਾਂ ਜੋ ਜਿਹੜੀ ਇਹਦੀ ਲੀਕਿੰਗ ਆ ਬੰਦ ਹੋ ਜੇ, ਨਹੀਂ ਤਾਂ ਇਹ ਇਕੱਲੀਆਂ ਟਿੱਕੀਆਂ ਠੋਕਦੀਆਂ ਸੁੱਕੀਆਂ ਉਹਦੇ ਵਿੱਚ ਇਹ ਤੇਲ ਆ ਜਿਹੜਾ ਲੀਕ ਕਰਦਾ ਰਹਿੰਦਾ ਜੀ। ਹਾਂਜੀ, ਜਿਹੜੀ ਸਾਡੀ ਬਲਾਕ ਦੀ ਫਿਟਿੰਗ ਆ ਉਹ ਹੋ ਚੁੱਕੀ ਹੈ ਜੀ। ਚੈਂਬਰ ਵਗੈਰਾ ਅਸੀਂ ਕੱਸਤਾ ਜੀ, ਤੁਸੀਂ ਦੇਖ ਸਕਦੇ ਹੋ ਜਿਹੜੀ ਚੈਂਬਰ ਦੀ ਫਿਟਿੰਗ ਹੋ ਚੁੱਕੀ ਹੈ ਬਿਲਕੁਲ ਓਕੇ। ਤੇ ਸਲੀਬਾਂ ਤੁਸੀਂ ਦੇਖ ਸਕਦੇ ਹੋ ਸਾਡੀਆਂ ਲੱਗੀਆਂ ਜੀ, ਬਿਲਕੁਲ ਓਕੇ ਆ, ਥੱਲੋਂ ਟੱਕਰ ਰੱਖ ਕੇ ਲਵਾ ਦਿੱਤੀਆਂ ਜੀ। ਤੇ ਬਲਾਕ ਦਾ ਫੇਸ ਵੀ ਤੁਸੀਂ ਚੈੱਕ ਕਰ ਸਕਦੇ ਹੋ, ਤੇ ਹੈੱਡ ਦੇ ਵਾਲਾਂ ਦੀਆਂ ਸੀਟਾਂ ਲਾਤੀਆਂ। ਤੇ ਅਸੀਂ ਕਰਾਂਗੇ ਹੈੱਡ ਦੀ ਫਿਟਿੰਗ। ਇੱਕ ਗੱਲ ਹੋਰ ਹੈ ਜੀ, ਇਹਦੇ ਕਿਸੇ ਨੇ ਜਿਹੜਾ ਟਰਬੋ ਪਾਇਆ ਹੋਇਆ ਉਹ ਪਾਇਆ ਹੋਇਆ ਜੀ ਸਵਿਫਟ ਵਾਲਾ, ਤੇ ਟਰਬੋ ਵਾਲੀ ਕੋਰ ਆ ਜਿਹੜੀ ਸਾਨੂੰ ਕਰਨੀ ਪਊਗੀ ਚੇਂਜ। ਤੇ ਅਸੀਂ ਇਹਦੀ ਪਾਵਾਂਗੇ ਜੀ ਓਰੀਜਨਲ। ਤੁਹਾਨੂੰ ਦਿਖਾਉਣੇ ਆ ਵੀ ਉਹਦੇ ਤੇ ਵੀ ਕੀ ਜੁਗਾੜ ਲਾਇਆ ਹੋਇਆ। ਤੇ ਹੁਣ ਰੱਖਾਂਗੇ ਹੈੱਡ, ਤੇ ਹੈੱਡ ਦੀ ਕਰਾਂਗੇ ਕਸਾਈ। ਹਾਂਜੀ, ਇੱਕ ਗੱਲ ਹੋਰ, ਜਦੋਂ ਆਪਾਂ ਇਹਦਾ ਬਲਾਕ ਦਾ ਹਲਕਾ ਜਿਹਾ ਫੇਸ ਟੱਚ ਕਰਾ ਦਿੰਦੇ ਆ, ਤਾਂ ਆਹ ਸਿੰਗਲ ਟੱਕ ਵਾਲਾ ਗੈਸਕਟ ਆ ਜੀ, ਜਿਹੜਾ ਇਹਦਾ ਸਟੈਂਡਰਡ ਸਾਈਜ਼ ਵਾਲਾ ਤੁਸੀਂ ਦੇਖ ਸਕਦੇ ਹੋ ਵੀ ਆਹ ਸਟੈਂਡਰਡ ਸਾਈਜ਼ ਆ ਜਿਹੜਾ ਹੈੱਡ ਗੈਸਕਟ। ਤੇ ਜਿਹੜਾ ਆਹਾ ਵਾਲਾ ਜੀ ਇਹਦਾ ਪ੍ਰਿੰਟ ਰੇਟ ਤੁਸੀਂ ਦੇਖ ਸਕਦੇ ਹੋ ਵੀ ਇਹਦਾ 1300 ਤੇ 41 ਰੁਪਏ ਆ। ਤੇ ਆਹ ਜਿਹੜਾ ਡਬਲ ਟੱਕ ਆ ਗਿਆ ਜੀ ਇਹਦੇ ਵਿੱਚ, ਜਦੋਂ ਅਸੀਂ ਹੁਣ ਸਲੀਬਾਂ ਲਵਾਈਆਂ ਹਲਕਾ ਜਿਹਾ ਫੇਸ ਨੂੰ ਟੱਚ ਕਰਾਇਆ ਜੀ, ਕਿਉਂਕਿ ਅਲਮੂਨੀਅਮ ਦਾ ਬਲਾਕ ਹੁੰਦਾ ਜੀ। ਜਦੋਂ ਆਪਾਂ ਹੈੱਡ ਦੀ ਤਾਂ ਇਹਦੀ ਕਸਾਈ ਕਰਦੇ ਆ, ਜਾਂ ਜਦੋਂ ਇੰਜਨ ਮਾੜਾ ਮੋਟਾ ਗਰਮ ਹੋ ਜਾਂਦਾ ਜੀ, ਅਲਮੂਨੀਅਮ ਹੁੰਦਾ ਜੀ ਜਿਹੜਾ ਦਬ ਜਾਂਦਾ, ਤੇ ਉਹਦੇ ਕਰਕੇ ਥੋੜ੍ਹਾ ਜਿਹਾ ਫੇਸ ਸਾਨੂੰ ਲਵਾਉਣਾ ਪੈਂਦਾ। ਤੇ ਇਸੇ ਲਈ ਅਸੀਂ ਪਾਵਾਂਗੇ ਡਬਲ ਟੱਕ। ਜਿਹੜਾ ਫੋਰਡ ਦਾ ਹੈੱਡ ਗੈਸਕਟ ਤੁਸੀਂ ਦੇਖ ਸਕਦੇ ਹੋ, ਇਹਦਾ ਪ੍ਰਿੰਟ ਰੇਟ ਹੈਗਾ ਜੀ 2924 ਰੁਪਏ। ਤੇ ਅਸੀਂ ਪਾਵਾਂਗੇ ਡਬਲ ਟੱਕ, ਕਿਉਂਕਿ ਇਹਦੀ ਟਾਪ ਅਸੀਂ ਚੈੱਕ ਕਰ ਲਈ ਹੈ ਤੇ ਇਹਦੇ ਡਬਲ ਟੱਕ ਹੀ ਪਊਗਾ। ਤੇ ਡਬਲ ਟੱਕ ਗੈਸਕਟ ਪਾ ਕੇ ਤੇ ਹੈੱਡ ਦੀ ਕਰਾਂਗੇ ਫਿਟਿੰਗ। ਤੇ ਤੁਹਾਨੂੰ ਦੱਸਦੇ ਹਾਂ ਜੀ ਆਪਦੇ ਤਰੀਕੇ ਨਾਲ ਕਿਵੇਂ ਕਰਦੇ ਹਾਂ ਕੰਮ। ਆ ਜਾਓ ਜੀ। ਹਾਂਜੀ, ਸਾਡੇ ਹੈੱਡ ਵਾਲੇ ਸਰਾਖਾਂ ਨੂੰ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਓਕੇ ਆ। ਹਲਕਾ ਜਿਹਾ ਲਾ ਕੇ ਪਾਣੀ ਤੇ ਗੈਸਕਟ ਨੂੰ ਕਰ ਲਿਆ ਜੀ ਅਸੀਂ ਓਕੇ ਰਿਪੋਰਟ। ਤੇ ਹੁਣ ਅਸੀਂ ਕਰਾਂਗੇ ਬਲਾਕ ਤੇ ਫਿਟਿੰਗ। ਤੁਸੀਂ ਦੇਖ ਸਕਦੇ ਹੋ ਜੀ ਸਾਡੇ ਗੈਸਕਟ ਦੀ ਫਿਟਿੰਗ। ਤੇ ਹੁਣ ਅਸੀਂ ਰੱਖਾਂਗੇ ਹੈੱਡ, ਤੇ ਹੈੱਡ ਦੀ ਕਰਾਂਗੇ ਕਸਾਈ। ਰੱਖ ਛੋੜੇ ਵੀਰ ਲਿਆਓ, ਕੀ ਤਰ੍ਹਾਂ ਕਰ ਲਿਆ ਕਲੀਨ। ਤੇ ਹੁਣ ਰੱਖਾਂਗੇ ਬਲਾਕ ਦੇ ਉੱਤੇ ਕਰਾਂਗੇ ਹੈੱਡ ਦੀ ਫਿਟਿੰਗ। ਲਿਆਓਗੇ ਹੈੱਡ ਬੋਲਟ ਲਿਆਓ। ਹਾਂਜੀ, ਹੈੱਡ ਵਾਲੇ ਨਟਾਂ ਦੀ ਕਸਾਈ ਅਸੀਂ ਕਰਤੀ ਹੈ ਜੀ। ਤੇ ਤੁਹਾਨੂੰ ਦਿਖਾਉਣੇ ਆ ਟਰਬੋ ਜੀ। ਆਹ ਦੇਖ ਸਕਦੇ ਹੋ ਤੁਸੀਂ ਟਰਬੋ ਜਿਹੜੀ ਪੱਖੀ ਹੈ ਇਹਦੀ ਢਿੱਲੀ ਹੈ, ਤੇ ਇਹਦੇ ਫਿੱਟ ਕੀਤੀ ਹੈ ਕਿਸੇ ਨੇ ਸਵਿਫਟ ਵਾਲੀ ਕੋਰ ਜੀ। ਆਹ ਤੁਸੀਂ ਦੇਖ ਸਕਦੇ ਹੋ ਇਹਦੀ ਵਾਪਸੀ, ਇਹਦੇ ਲਾਈ ਵੀ ਹੈ ਕੋਰ ਸਵਿਫਟ ਵਾਲੀ। ਹਾਂਜੀ, ਜਿਹੜੀ ਹੈੱਡ ਦੀ ਕਸਾਈ ਹੋ ਚੁੱਕੀ ਹੈ ਜੀ। ਤੇ ਹੁਣ ਅਸੀਂ ਰੱਖਾਂਗੇ ਜੀ ਇਹਦੇ ਰਬੜ ਰਿੰਗ। ਤੇ ਰਬੜ ਰਿੰਗ ਰੱਖ ਕੇ ਉੱਤਲੇ ਕੇਮਾਂ ਵਾਲੇ ਟਾਪੇ ਦੀ ਕਰਾਂਗੇ ਜੀ ਫਿਟਿੰਗ। ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਰਬੜ ਰਿੰਗਾਂ ਦੀ ਫਿਟਿੰਗ ਅਸੀਂ ਕਰਤੀ ਹੈ ਜੀ। ਇਸ ਪ੍ਰਕਾਰ ਨਾਲ ਪੈ ਜਾਂਦੇ ਰਬੜ ਰਿੰਗ। ਤੇ ਇੱਥੋਂ ਜਿਹੜਾ ਕੇਮ ਸ਼ਾਫਟ ਨੂੰ ਜਿਹੜਾ ਆਇਲ ਦਾ ਸਰਕੂਲੇਸ਼ਨ ਹੈ ਇਹ ਇੱਥੋਂ ਚੱਲਦੀ ਹੈ ਜੀ। ਆਇਲ ਦੀ ਸਰਕੂਲੇਸ਼ਨ, ਜਿਹੜਾ ਆਇਲ ਆ ਕੇਮ ਸ਼ਾਫਟ ਨੂੰ ਇੱਥੋਂ ਮਿਲਦਾ ਜੀ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਅਸੀਂ ਕਰਾਂਗੇ ਕੇਮ ਸ਼ਾਫਟ ਦੀ ਫਿਟਿੰਗ। ਹਾਂਜੀ, ਜਿਹੜਾ ਕੇਮਾਂ ਵਾਲਾ ਟਾਪਾ ਅਸੀਂ ਕੱਸਤਾ ਜੀ, ਉੱਪਰਲੇ ਪਾਸਿਓਂ ਨਟ ਲਾਤੇ ਆ ਇਹਦੇ ਕੇਮਾਂ ਵਾਲੇ ਟਾਪੇ ਦੇ। ਤੇ ਕੇਮਾਂ ਵਾਲੇ ਟਾਪੇ ਨੂੰ ਸੈਂਟਰ ਕਰਨ ਦਾ ਤਰੀਕਾ ਦੇਖੋ ਜੀ ਤੁਸੀਂ। ਜਿਹੜੀ 8 ਨੰਬਰ ਦੀ ਗੋਟੀ ਹੁੰਦੀ ਆ ਅਸੀਂ ਇਹਨਾਂ ਡਾਵਲਾਂ ਦੇ ਵਿੱਚ ਪਾ ਲੈਂਦੇ ਹਾਂ ਜੀ। ਇਹ ਡਾਵਲਾਂ ਬਣੀਆਂ ਹੁੰਦੀਆਂ ਥੱਲੇ, ਜਿਹਦੇ ਵਿੱਚ ਇਹ 8 ਨੰਬਰ ਗੋਟੀ ਫਸ ਜਾਂਦੀ ਆ। ਇਹ ਡਾਵਲਾਂ ਦੀ ਜਗ੍ਹਾ ਬਣੀ ਹੁੰਦੀ ਹੈ, ਕੰਪਨੀ ਡਾਵਲਾਂ ਨਹੀਂ ਦਿੰਦੀ ਇਹਨੂੰ ਸੈਂਟਰ 'ਚ ਕਰਨ ਵਾਸਤੇ। ਤੇ ਇਸ ਤਰੀਕੇ ਨਾਲ ਦੋਵੇਂ ਪਾਸੇ ਅਸੀਂ ਗੋਟੀਆਂ ਫਸਾ ਲਈਆਂ ਜੀ। ਤੇ ਇਹ ਜਿਹੜਾ ਟਾਪਾ ਸੈਂਟਰ 'ਚ ਹੋ ਜਾਂਦਾ। ਜਿਹੜੀ ਬੈਲਟ ਦੀ ਅਲਾਈਨਮੈਂਟ ਵੀ ਇਹਦੇ ਨਾਲ ਸਹੀ ਰਹਿੰਦੀ ਹੈ ਜੀ।
ਤੇ ਜਿਹੜੀ ਰੌਕਰਾਂ ਦੀ ਫਿਟਿੰਗ ਵੀ ਆ ਉਹ ਵੀ ਸਹੀ ਰਹਿੰਦੀ ਹੈ, ਕਿਉਂਕਿ ਰੌਕਰ ਜਮਾਂ ਸੈਂਟਰ 'ਚ ਚੱਲਦੇ ਆ ਜੀ। ਇਹਦੇ ਕੇਮ ਸ਼ਾਟ ਦੇ ਜਮਾਂ ਰੌਕਰ ਸੈਂਟਰ 'ਚ ਚੱਲਦੇ ਆ। ਇਸ ਤਰੀਕੇ ਨਾਲ ਅਸੀਂ ਟਾਪੇ ਦੀ ਕਰ ਦਿੰਦੇ ਹਾਂ ਸੈਟਿੰਗ। ਤੇ ਹੁਣ ਹਾਂਜੀ ਡੀਜ਼ਲ ਪੰਪ ਦੀ ਫਿਟਿੰਗ ਤੇ ਕਾਮਨ ਰੇਲ ਦੀ ਫਿਟਿੰਗ ਅਸੀਂ ਕਰਤੀ ਆ। ਤੇ ਤੁਸੀਂ ਆਹ ਦੇਖ ਸਕਦੇ ਹੋ ਅਸੀਂ ਪੈਪ ਦੀ ਫਿਟਿੰਗ ਵੀ ਕਰਤੀ ਆ, ਪਾਣੀ ਵਾਲੀ ਪੈਪ ਦੀ ਫਿਟਿੰਗ ਵੀ ਕਰਤੀ ਹੈ ਚੰਗੀ ਤਰ੍ਹਾਂ। ਤੇ ਡੀਜ਼ਲ ਪੰਪ ਨੂੰ ਦੱਸਤਾ ਜੀ, ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਨਟ ਜਿੱਥੇ ਲੱਗਣਾ ਸੀ ਉੱਥੇ ਹੀ ਲਾਇਆ। ਕਾਮਨ ਰੇਲ ਦੀ ਫਿਟਿੰਗ ਹੋ ਗਈ। ਤੇ ਹੁਣ ਅਸੀਂ ਕਰਾਂਗੇ ਜੀ ਇੰਜੈਕਟਰਾਂ ਦੀ ਫਿਟਿੰਗ। ਤੇ ਜਿਹੜੇ ਇੰਜੈਕਟਰਾਂ ਵਾਲੀਆਂ ਤੁਸੀਂ ਦੇਖ ਸਕਦੇ ਹੋ ਜੀ ਚੰਗੀ ਤਰ੍ਹਾਂ ਅਸੀਂ ਕਰ ਲਿਆ ਕਲੀਨ। ਤੇ ਹੁਣ ਜਿਹੜੇ ਇੰਜੈਕਟਰਾਂ ਦੇ ਵਿੱਚ ਵਾਸ਼ਲਾਂ ਪਾਵਾਂਗੇ ਜੀ ਅਸੀਂ 2.5 mm ਦੀਆਂ ਵਾਸ਼ਲਾਂ ਤੁਸੀਂ ਦੇਖ ਸਕਦੇ ਹੋ। 2.5 mm ਦੀ ਵਾਸ਼ਲ ਇਹਦੇ ਵਿੱਚ ਪੈਂਦੀ ਹੈ ਜੀ। 2.5 mm ਦੀ ਵਾਸ਼ਲ ਪਾਵਾਂਗੇ। ਪਹਿਲਾਂ ਗਲਤ ਫਲਤ ਵਾਸ਼ਲਾਂ ਪਾਈਆਂ ਸੀ, ਕੋਈ 1.5 mm ਦੀ ਸੀ, ਕੋਈ 2 mm ਦੀ। ਹੁਣ ਅਸੀਂ ਸਹੀ ਪਾਵਾਂਗੇ ਜੀ 2.5 mm ਦੀ ਵਾਸ਼ਲ, ਤੁਸੀਂ ਦੇਖ ਸਕਦੇ ਹੋ। ਤੇ ਇੰਜੈਕਟਰਾਂ ਦੀ ਕਰਾਂਗੇ ਫਿਟਿੰਗ। ਤੇ ਜਿਹੜੇ ਵਾਪਸੀਆਂ ਵਾਲੇ ਰਬੜ ਰਿੰਗ ਆ ਜੀ ਚੰਗੀ ਤਰ੍ਹਾਂ ਅਸੀਂ ਕਰ ਲਿਆ ਸੈੱਟ ਤੇ ਚੰਗੀ ਤਰ੍ਹਾਂ ਚੈੱਕ ਕਰਕੇ ਤੇ ਹੁਣ ਅਸੀਂ ਇਹਨਾਂ ਦੀ ਕਰਾਂਗੇ ਫਿਟਿੰਗ। ਕੇਮ ਸ਼ਾਫਟ, ਕ੍ਰੈਂਕ ਸ਼ਾਫਟ ਤੇ ਟਰਬੋ ਨੂੰ ਜਿਹੜਾ ਆਇਲ ਹੈ ਇਸ ਗੈਲਰੀ ਥਾਣੀ ਦੀ ਜਾਣਾ ਜੀ। ਇਹ ਗੈਲਰੀ ਬਿਲਕੁਲ ਕਲੀਨ ਆ। ਕਈ ਵਾਰੀ ਇਹ ਹੁੰਦਾ ਜੀ ਵੀ ਪਹਿਲਾਂ ਕਿਸੇ ਦਾ ਕੰਮ ਕੀਤਾ ਹੋਵੇ ਤਾਂ ਐਨਾ ਅਮਾਊਂਟ ਜ਼ਿਆਦਾ ਲਾਈ ਹੁੰਦੀ ਹੈ ਤੇ ਉਹ ਵਿੱਚ ਆ ਜਾਂਦੀ ਹੈ। ਤੇ ਇਹ ਚੀਜ਼ਾਂ ਧਿਆਨ ਨਾਲ ਚੈੱਕ ਕਰਨੀਆਂ ਪੈਂਦੀਆਂ। ਇਹ ਬਿਲਕੁਲ ਕਲੀਨ ਹੈ ਜੀ। ਤੇ ਟੈਪਟ ਕਵਰ EGR ਵਾਲ ਨੂੰ ਚੰਗੀ ਤਰ੍ਹਾਂ ਕਰਕੇ ਕਲੀਨ ਅਸੀਂ ਕਸਤਾ ਜੀ। ਟੈਪਟ ਕਵਰ ਦੀ ਫਿਟਿੰਗ ਹੋ ਚੁੱਕੀ ਆ ਤੇ ਇੰਜੈਕਟਰਾਂ ਦੀ ਵੀ ਫਿਟਿੰਗ ਹੋ ਗਈ ਹੈ ਜੀ। ਤੇ ਹੁਣ ਅਸੀਂ ਕਸਾਂਗੇ ਜੀ ਇਹਦੀ ਟੈਮਕ ਬੈਲਟ। ਟੈਮਕ ਬੈਲਟ ਦੀ ਕਰਾਂਗੇ ਫਿਟਿੰਗ ਤੇ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰੀਕੇ ਨਾਲ ਕਰਦੇ ਆ ਕੰਮ। ਹਾਂਜੀ ਬੈਲਟ ਅਸੀਂ ਨਵੀਂ ਪਾਤੀ ਆ ਜੀ ਕੌਂਟੀਨੈਂਟਲ ਦੀ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਤੁਹਾਨੂੰ ਦੱਸਦੇ ਹਾਂ ਟੈਮਕ ਬਾਰੇ। ਇੱਕ ਇੱਥੋਂ LG ਲੌਕ ਹੋ ਜਾਂਦੀ ਹੈ ਜੀ ਤੇ ਇੱਕ ਇੱਥੋਂ ਪੰਪ ਦੇ ਵਿੱਚ ਹੋਲ ਦਿੱਤਾ ਜਿਹੜਾ ਇੱਥੋਂ LG ਪੈ ਜਾਂਦੀ ਹੈ ਜੀ। ਨਟ ਪਾ ਲਓ ਤੁਸੀਂ ਤੇ ਇੱਥੇ ਨਟ ਪੈ ਜਾਂਦਾ ਜੀ 13 ਨੰਬਰ ਦਾ, ਵੀ ਇੱਥੇ ਵੀ ਹੋਲ ਦਿੱਤਾ ਹੋਇਆ। ਇਸ ਤਰੀਕੇ ਨਾਲ ਜਿਹੜਾ ਇਹਦੀ ਕਸਣ ਦੀ ਸਮਰੱਥਾ ਆ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਸੈਂਟਰ 'ਚ ਕਰ ਦਈਏ ਇਹਨੂੰ ਤਾਂ ਇੱਥੇ ਇਹ ਇੰਨਾ ਟਾਈਟ ਹੋ ਜਾਂਦੀ ਹੈ ਜੀ ਬੈਲਟ, ਤੁਸੀਂ ਦੇਖ ਸਕਦੇ ਹੋ ਟੈਮਕ ਜੀ। ਤੇ ਆਇਲ ਬਾਡੀ ਦੀ ਵੀ ਫਿਟਿੰਗ ਹੋ ਚੁੱਕੀ ਹੈ ਜੀ। ਕੋਰ ਦੇ ਵਿੱਚ ਪਲੇ ਤੁਸੀਂ ਵੇਖ ਸਕਦੇ ਹੋ ਜੀ, ਬਹੁਤ ਜ਼ਿਆਦਾ ਢਿੱਲੀਆਂ ਬਾਈਆਂ ਨੇ ਨਵੀਂ ਪਵਾਈ ਹੋਈ ਸੀ ਕੋਰ ਇਹ। ਤੇ ਇਹ ਪਾਤੀ ਹੈ ਜੀ ਸਵਿਫਟ ਵਾਲੀ, ਕਿਉਂਕਿ ਸਵਿਫਟ ਦੇ ਜਿਹੜੀ ਪੈਪ ਹੁੰਦੀ ਆ ਥੱਲੇ ਪਾਸੇ ਵਾਪਸੀ ਵਾਲੀ ਉਹਦੇ 10 ਨੰਬਰ ਤੇ ਨਟ ਲੱਗਦੇ ਆ। ਜਿਹੜੀ ਫੀਗੋ ਦੀ ਹੁੰਦੀ ਆ ਉਹ ਵਿੱਚ ਹੀ LG ਨਾਲ ਕਸੀ ਜਾਂਦੀ ਹੈ ਜੀ। ਤੇ ਬਾਕੀ ਸਾਰਾ ਕੁਝ ਸੇਮ ਹੁੰਦਾ ਜੀ ਇਹਦਾ, ਪਰ ਅਸੀਂ ਆਪਾਂ ਇਹਦੇ ਪਾਵਾਂਗੇ ਜੈਨੂਨ ਹੀ ਜੀ ਹੋੜ ਵਾਲੀ। ਤੇ ਇੰਜਨ ਦੀ ਫਿਟਿੰਗ ਤੁਸੀਂ ਦੇਖ ਸਕਦੇ ਹੋ ਵੀ ਤਕਰੀਬਨ ਰੈਡੀ ਆ, ਕੰਪਲੀਟ ਆ ਜੀ। ਤੇ ਵਾਇਰਿੰਗ ਸਾਡੀ ਟੇਪ ਅਸੀਂ ਕਰਤੀ ਆ, ਮੜਤੀ ਹੈ ਕੱਲੀ ਕੱਲੀ ਤਾਰ ਤੇ ਜਿੱਥੋਂ ਕੋਈ ਮਾੜਾ ਮੋਟਾ ਜੋੜ ਜਮਾ ਲੱਗਣ ਵਾਲਾ ਸੀ ਅਸੀਂ ਲਾਤਾ ਤਾਂ ਜੋ ਵੀ ਕੋਈ ਵਾਇਰਿੰਗ ਦੀ ਸਪਾਰਕਿੰਗ ਨਾ ਹੋ ਸਕੇ। ਤੇ ਅਸੀਂ ਕਰਾਂਗੇ ਜੀ ਇਹਨੂੰ ਬਿਲਕੁਲ ਓਕੇ ਰਿਪੋਰਟ। ਤੇ ਤੁਸੀਂ ਦੇਖ ਸਕਦੇ ਹੋ ਥਰਮੋਸਟੇਟ ਬਾਲ ਬਾਡੀ ਦੀ ਅਸੀਂ ਕਰੀ ਜਾਂਦੇ ਫਿਟਿੰਗ। ਹਾਂਜੀ ਇੰਜਨ ਦੀ ਫਿਟਿੰਗ ਹੋ ਚੁੱਕੀ ਆ, ਤੁਸੀਂ ਦੇਖ ਸਕਦੇ ਹੋ ਸਾਰੀ ਇੰਜਨ ਦੀ ਫਿਟਿੰਗ ਕਰਤੀ। ਕਲਚ ਪਲੇਟ ਅਸੀਂ ਬਾਈ ਦੀ ਉਹੀ ਰੱਖਤੀ ਜੀ, ਕਲਚ ਪਲੇਟ ਠੀਕ ਸੀ ਚੱਲਦੀ ਸੀ, ਕਲਚ ਸਹੀ ਆ। ਤੇ ਆਹ ਤੁਸੀਂ ਦੇਖ ਸਕਦੇ ਫਿਟਿੰਗ ਆ ਜੀ। ਆਹ ਜਿਹੜੀਆਂ ਅਸੀਂ ਸਾਡੀ ਜਿਹੜੀ ਆਹ ਟੇਪ ਕਰਨ ਦਾ ਮਕਸਦ ਇਹ ਹੈ ਵੀ ਜਦੋਂ ਇੱਥੋਂ ਗੇਅਰ ਸ਼ਿਫਟਿੰਗ ਵਾਲੀਆਂ ਤਾਰਾਂ ਲੰਘਦੀਆਂ ਜੀ ਉਹ ਨਾਲ ਖਿੰਦੀਆਂ ਰਹਿੰਦੀਆਂ ਹੌਸ ਪੈਪ ਤੇ, ਵੀ ਹੌਸ ਪੈਪ ਦੀ ਕੋਈ ਲੀਕਿੰਗ ਨਾ ਹੋ ਸਕੇ। ਮਾੜੀਆਂ ਮੋਟੀਆਂ ਨਾਲ ਖਿੰਦੀਆਂ ਤੇ ਇਹ ਮਤਲਬ ਧੱਸਦਾ ਨਹੀਂ ਇਹਦੇ ਨਾਲ, ਇਹਦਾ ਕੋਈ ਡਰ ਨਹੀਂ। ਦੋਵਾਂ ਹੌਸ ਪੈਪਾਂ ਤੇ ਅਸੀਂ ਇਹ ਚੜਾਤੀਆਂ ਕਿਉਂਕਿ ਹੌਸ ਪੈਪ ਬਿਲਕੁਲ ਓਕੇ ਸੀ ਤੇ ਟੇਪ ਚੜਾਤੀ ਅਸੀਂ ਸੇਫਟੀ ਵਾਸਤੇ। ਇਹ ਟੇਪ ਥੋੜੀ ਜਿਹੀ ਹਾਰਡ ਹੁੰਦੀ ਹੈ ਜੀ, ਪਲਾਸਟਰ ਵਾਲੀ ਟੇਪ ਆ। ਤੇ ਗੇਅਰ ਸਾਡਾ ਆ ਗਿਆ, ਹੁਣ ਗੇਅਰ ਦੀ ਕਰਾਂਗੇ ਫਿਟਿੰਗ। ਜੇ ਕੋਈ ਕਮੀ ਰਹਿ ਜੇ ਤਾਂ ਅਗਲਾ ਪਰੇਸ਼ਾਨ ਹੁੰਦਾ ਜੀ। ਇਸੇ ਕਰਕੇ ਅਸੀਂ ਆ ਜਿਹੜੀ ਕ੍ਰੈਂਕ ਪੁਲੀ ਹੈ ਨਵੀਂ ਪਾਵਾਂਗੇ ਕਿਉਂਕਿ ਉਹ ਖਰਾਬ ਆ, ਫ੍ਰੀ ਹੋਣ ਦਾ ਡਰ ਸੀ। ਅਸੀਂ ਕਰਾਂਗੇ ਜੀ ਚੇਂਜ। ਚੱਲੀ ਜਾਂਦੀ ਹੈ ਜੀ ਫਿਟਿੰਗ, ਕਰੀ ਜਾਂਦੇ ਹਾਂ ਕੰਮ ਤੇ ਕਰਾਂਗੇ ਇਹਨੂੰ ਬਿਲਕੁਲ ਓਕੇ ਰਿਪੋਰਟ ਤੇ ਰੱਖਾਂਗੇ ਇੰਜਨ ਵਿੱਚ। ਤੁਸੀਂ ਦੇਖ ਸਕਦੇ ਹੋ ਫੋਰਡ ਫਿਗੋ, ਉਧਰ ਚੋਬਰ ਇੱਕ ਵਰਨਾ ਕਰਸੀ ਜਾਂਦਾ, ਉਧਰ ਸਵਿਫਟ ਖੁੱਲੀ ਪਈ ਆ, ਇੱਧਰ ਵੈਂਟੋ ਦਾ ਇੰਜਨ ਵੀ ਆ, ਉਧਰ ਪੋਲੋ ਦਾ ਇੰਜਨ ਵੀ ਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਕਿਉਂਕਿ ਜਿਹੜਾ ਇੰਜਨ ਹੈ ਜੀ ਵਾਇਰਿੰਗ ਦੇ ਸਿਰ ਤੇ ਇਹੀ ਚੱਲਦਾ ਇਹ। ਤੇ ਵਾਇਰਿੰਗ ਦਾ ਕੰਮ ਕਰਾਂਗੇ ਓਕੇ। ਇਹ ਫਿਲਟਰ ਵਾਇਰਿੰਗ ਦੀ ਜਿਹੜੀ ਫਿਟਿੰਗ ਤੁਸੀਂ ਦੇਖ ਸਕਦੇ ਹੋ, ਲੌਕ ਲੁਕ ਐ ਪੂਰੇ ਵਿੱਚ ਵਸਾਇਆ ਵੀ ਹਿੱਲੇ ਨਾ। ਆਹ ਤੁਸੀਂ ਦੇਖ ਸਕਦੇ ਹੋ ਵਾਇਰਿੰਗ ਦੇ ਜਿਹੜੇ ਲੋਕਾਂ ਦੀ ਫਿਟਿੰਗ ਪੂਰੀ ਜ਼ਬਰਦਸਤ ਕੀਤੀ ਪਈ ਹੈ, ਸਾਰੀ ਓਕੇ ਰਿਪੋਰਟ ਆ। ਆਹ ਜਿਹੜੀ ਟੇਪ ਅਸੀਂ ਲਾਤੀ ਹੈ ਜੀ ਸ਼ੌਂਕ ਨਾਲ ਕੀਤਾ ਕੰਮ, ਹੌਸ ਪਾਈਪਾਂ ਦਾ ਨੁਕਸਾਨ ਨਹੀਂ ਹੁੰਦਾ ਇਹਦੇ ਨਾਲ ਕੋਈ, ਕਿਉਂਕਿ ਗੇਅਰ ਵਾਲੀਆਂ ਤਾਰਾਂ ਕੋਲੋਂ ਦੀ ਲੰਘਦੀਆਂ ਨਾਲ ਖਿੰਦੀਆਂ ਰਹਿੰਦੀਆਂ ਤੇ ਉਹਦੇ ਨਾਲ ਹੌਸ ਪਾਈਪ ਲੀਕ ਨਹੀਂ ਹੁੰਦੇ। ਇਸ ਕਰਕੇ ਅਸੀਂ ਜਿਹੜੀ ਇਹ ਟੇਪ ਆ ਵਾਈਟ ਪਲਾਸਟਰ ਵਾਲੀ ਟੇਪ ਕਰਤੀ ਹੈ। ਹਾਂਜੀ ਜਿਹੜੇ ਇੰਜਨ ਮਾਊਂਟ ਵਗੈਰਾ ਅਸੀਂ ਕਸਤੇ ਆ ਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਵਾਇਰਿੰਗ ਦੀ ਫਿਟਿੰਗ ਵੀ ਹੋ ਚੁੱਕੀ ਹੈ। ECM ਵਗੈਰਾ ਲਾਤਾ, ਹੁਣ ਅਸੀਂ ਕਢਾਵਾਂਗੇ 에ਅਰ ਤੇ ਮਾਰਾਂਗੇ ਸੈਲਫ। ਮਾਰ ਛੋੜੇ ਵੀਰ, ਕੱਟ 4 ਮਾਰਾਂਗੇ ਸੈਲਫਾਂ ਤੇ 4 ਇੰਜੈਕਟਰਾਂ ਥਾਣੀ ਕਢਾਵਾਂਗੇ ਰਿਟਰਨ ਥਾਣੀ ਦੀ 에ਅਰ। ਚੱਲ ਬਈ ਡੀਜ਼ਲ ਚਕਾ ਲਿਆ ਅਸੀਂ, ਹਟ ਜਾ ਇੱਕ ਹੋਰ ਮਾਰ, ਚੱਲ ਲਾਸਟ, ਚੱਲ
10। ਲਓ ਜੀ ਹੁਣ ਲਾਵਾਂਗੇ ਇੰਜੈਕਟਰਾਂ ਵਾਲੇ ਕੈਪਲਰ। ਹੁਣ ਕਰਾਂਗੇ ਸਟਾਰਟ ਤੇ ਮਾਰਾਂਗੇ ਸੈਲਫ। ਚੱਲ ਬਾਈ। ਲਓ ਜੀ ਆਇਲ ਪ੍ਰੈਸ਼ਰ ਲਾਈਟ ਬੁੱਝ ਗਈ। ਆਇਲ ਸਰਕੂਲੇਸ਼ਨ ਚੱਲ ਪਿਆ ਜੀ ਕੰਮ। ਗੱਡੀ ਦੀ ਸਟਾਰਟਿੰਗ ਤੁਸੀਂ ਦੇਖ ਸਕਦੇ ਹੋ। ਵੱਜੀ ਡਾਂਗ ਵਾਂਗੂ ਸਟਾਰਟਿੰਗ ਬਿਲਕੁਲ ਓਕੇ। ਬੰਦ ਕਰਕੇ ਮਾਰ ਸਕਦੇ। ਹੁਣ ਇਹਦੀ ਬੈਲਟਾਂ ਬੁਲਟਾਂ ਦੀ ਕਰਾਂਗੇ ਜੀ ਫਿਟਿੰਗ। ਤਾਰਾਂ ਚੰਗੀ ਤਰ੍ਹਾਂ ਲਾ ਛੋਟੇ। ਚਲੋ ਮਾਰੋ। ਲਓ ਜੀ ਸਟਾਰਟਿੰਗ ਬਿਲਕੁਲ ਓਕੇ ਆ। ਤੇ ਹੁਣ ਅਸੀਂ ਦੂਜੀ ਕਰਾਂਗੇ ਸਾਰੀ ਫਿਟਿੰਗ ਇਹਦੀ। ਬੈਲਟਾਂ ਬੁਲਟਾਂ ਚੜਾਵਾਂਗੇ ਜੀ। ਫਿਰ ਤੁਹਾਨੂੰ ਕੰਪਲੀਟ ਕਰਕੇ ਦਿਖਾਉਣੇ ਆ ਇੰਜਨ ਦਾ ਸਾਊਂਡ ਵੀ ਕਿੱਦਾਂ ਦਾ ਬਣਿਆ ਸਾਊਂਡ। ਹਾਂਜੀ ਜਿਹੜੀ ਇੰਜਨ ਦੀ ਫਿਟਿੰਗ ਆ ਹੋ ਚੁੱਕੀ ਆ। ਤੇ ਆ ਤੁਸੀਂ ਦੇਖ ਸਕਦੇ ਹੋ ਜਿਹੜੇ ਆਪਣੇ ਵਾਇਰਿੰਗ ਵਾਲੇ ਲੌਗ ਲੂਗ ਆ ਜੀ, ਸਾਰਿਆਂ ਦੀ ਫਿਟਿੰਗ ਪ੍ਰੋਪਰ ਹੋਊਗੀ ਜੀ। ਆ ਹੁਣ ਇੱਥੇ ਤਾਰਾਂ ਵਾਲੀਆਂ ਸੀਗੀਆਂ, ਪਾਣੀ ਵਾਲੀ ਪਾਈਪ ਤੇ ਤਾਰਾਂ ਵਾਲੀਆਂ ਸੀ, ਇਹ ਕੱਢ ਕੇ ਆ ਲੌਕ ਅਸੀਂ ਲਿਆਂਦਾ ਜੀ। ਲੌਕ ਇਹਦੇ 'ਚ ਪਊਗਾ ਜੈਨੂਅਨ। ਇੱਥੇ ਲੌਕ ਪਊਗਾ, ਕੋਈ ਕਿਸੇ ਚੀਜ਼ ਨਾਲ ਜੁਗਾੜ ਨਹੀਂ ਹੋਊਗਾ, ਜੈਨੂਅਨ ਕੰਮ ਕੀਤਾ ਜਾਊਗਾ। ਕੱਲੀ ਕੱਲੀ ਚੀਜ਼ ਲਾਈ ਆ, ਜਿਵੇਂ ਕਵਰ ਸਲੈਂਸਰ ਵਾਲੇ ਕਵਰ, ਹਰ ਇੱਕ ਚੀਜ਼ ਦੀ ਫਿਟਿੰਗ ਜੈਨੂਅਨ ਹੋਊਗੀ ਸਾਡੀ। ਐਂ ਨਹੀਂ ਵੀ ਕਿਸੇ ਚੀਜ਼ ਤੇ ਕੋਈ ਜੁਗਾੜ ਲੱਗਿਆ ਹੋਊਗਾ, ਕਿਉਂਕਿ ਜੁਗਾੜ ਨਾਲ ਇਹ ਗੱਡੀਆਂ ਚੱਲਦੀਆਂ ਨਹੀਂ ਜੀ। ਇਹਨਾਂ ਦਾ ਕੰਮ ਕਰਨਾ ਪੈਂਦਾ ਜੈਨੂਅਨ। ਵਾਇਰਿੰਗ ਵੂਰਿੰਗ ਦੀ ਟੇਪ ਤੁਸੀਂ ਦੇਖ ਸਕਦੇ ਹੋ, ਜਿੱਥੋਂ ਗੇਅਰ ਨਾਲ ਵਾਇਰਿੰਗ ਗੇਅਰ ਨਾਲ ਜਾਂਦੀ ਆ ਉੱਥੇ ਅਸੀਂ ਦੂਜੀ ਵਾਈਟ ਟੇਪ ਜਿਹੜੀ ਕੱਪੜੇ ਵਾਲੀ ਆਉਂਦੀ ਆ ਉਹ ਲਾਈ ਆ ਜੀ। ਜਿਵੇਂ ਪਿਛਲਾ ਹੌਸ ਪੈਪ ਆ, ਉਹ ਗੇਅਰ ਵਾਲੀਆਂ ਤਾਰਾਂ ਤੁਸੀਂ ਦੇਖ ਸਕਦੇ ਹੋ ਵੀ ਹੌਸ ਪੈਪ ਦੇ ਨਾਲ ਖਿੰਚਦੀਆਂ, ਉਹ ਗੇਅਰ ਵਾਲੀਆਂ ਤਾਰਾਂ ਨਾਲ ਚੱਲਦੀਆਂ। ਉੱਥੇ ਵੀ ਸਾਡੇ ਵਾਈਟ ਹਾਊਸ ਪੈਪ ਵੀ ਨਾਲ ਖਹਿ ਕੇ ਕਿਸੇ ਤਰ੍ਹਾਂ ਦੀ ਲੀਕਿੰਗ ਨਾ ਹੋ ਸਕੇ। ਇਸੇ ਕਰਕੇ ਜਿਹੜਾ ਅਸੀਂ ਕੰਮ ਆਪਦੇ ਜਾਣੇ ਤਾਂ ਕਰਦੇ ਹਾਂ ਜੀ ਸ਼ੌਂਕ ਨਾਲ, ਨਿੰਦਣ ਵਾਲੇ ਵੀ ਬਹੁਤ ਹੁੰਦੇ ਆ, ਇਸੇ ਲਈ ਹੁਣ ਅਸੀਂ ਕੰਮ ਕਰਾਂਗੇ ਜੀ ਬਿਲਕੁਲ ਇਹਦਾ ਓਕੇ ਰਿਪੋਰਟ। ਹਾਂਜੀ ਕੂਲੈਂਟ ਪਾਤਾ, ਪਾਵਰ ਸਟੀਅਰਿੰਗ ਆਇਲ ਵੀ ਪਾਤਾ ਜੀ, ਗੱਡੀ ਨੂੰ ਕਰਤਾ ਅਸੀਂ ਕੰਪਲੀਟ। ਤੁਸੀਂ ਦੇਖ ਸਕਦੇ ਹੋ 에ਅਰ ਫਿਲਟਰ ਵੀ ਇਹਦਾ ਅਸੀਂ ਨਵਾਂ ਪਾਤਾ ਜੀ, ਤੇ ਆਇਲ ਵਗੈਰਾ ਇਹਦੇ ਵਿੱਚ ਪਾਤਾ। ਤੇ ਹੁਣ ਅਸੀਂ ਇਹਦੀ ਮਾਰਾਂਗੇ ਸੈਲਫ। ਬੈਲਟਾਂ ਬੁਲਟਾਂ ਚੜਾਤੀਆਂ ਜੀ ਸਾਰੀਆਂ, ਹੁਣ ਸੈਲਫ ਮਾਰਾਂਗੇ ਤੇ ਕਰਾਂਗੇ ਸਟਾਰਟ। ਮਾਰੀ ਛੋੜੇ ਵੀਰ ਸੈਲਫ ਕਰੋ ਜੀ, ਸਾਊਂਡ ਚੈੱਕ ਕਰੋ। ਕਰੋ ਇੰਜਨ ਦਾ ਸਾਊਂਡ ਚੈੱਕ ਜੀ। ਮਾੜੀ ਰੇਸ ਦੇਈ। ਆਇਲ ਪ੍ਰੈਸ਼ਰ ਲਾਈਟ ਬੁੱਝ ਗਈ ਨਾ। ਮਾਰੀ ਰੇਸ ਬਾਬਾ ਚੱਲੀ। ਚੱਲਣ ਦੇ ਸਲੋ ਜਨ। ਵੇਖੋ ਜੀ ਟਣਕਦਾ ਕਿ ਨਹੀਂ ਟੱਲੀ ਵਾਂਗੂ। ਬੰਦ ਕਰਕੇ ਮਾਰੀ ਫਿਰ। ਲਓ ਬਾਹਰ ਤੇ ਹੁਣ ਲਵਾਂਗੇ ਜੀ ਦੀ ਰਾਈਡ। ਤੇ ਗੱਡੀ ਚਲਾਵੇ ਤਾਂ ਬਹੁਤ ਵਧੀਆ ਬਣ ਗਈ ਹੈ ਜੀ, ਤੇ ਪਿਕਅਪ ਵੀ ਬਹੁਤ ਵਧੀਆ। ਜਦੋਂ ਪਹਿਲਾਂ ਸਾਡੇ ਕੋਲ ਆਈ ਸੀ ਗੱਡੀ ਉੱਡਦੀ ਨਹੀਂ ਸੀ, ਤੇ ਹੁਣ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਇੰਜਨ ਦੇ ਜਿਹੜਾ ਸਾਊਂਡ ਵੀ ਅੰਦਰ ਕੋਈ ਨਹੀਂ ਗਾ ਜੀ, ਸਮੂਥ ਚੱਲਦੀ ਆ ਪੈਟਰੋਲ ਨੂੰ। ਤੇ ਪਿਕਅਪ ਵੀ ਬਹੁਤ ਵਧੀਆ ਗੱਡੀ, ਮਾੜੇ ਜਿਹੇ ਨਾਲ ਉੱਠਦੀ ਹੈ। ਏਸੀ ਉਸੀ ਲੱਗਿਆ ਹੋਇਆ, ਏਸੀ ਤੁਸੀਂ ਆਉਣਾ ਜੀ, ਕੋਈ ਏਸੀ ਦੀ ਪਰਵਾਹ ਨਹੀਂ, ਜਿਵੇਂ ਮਰਜ਼ੀ ਚਲਾਓ। ਪੂਰੀ ਵੱਧਦੀ ਆ ਰਬੜ ਨੂੰ, ਕੋਸ਼ਿਸ਼ ਸਕਿੰਟਾਂ 'ਚ 100 ਦੇ। ਵੇਖੋ ਪਿਕਅਪ ਹੋ ਗਈ ਆ ਜੀ ਬਿਲਕੁਲ ਓਕੇ। ਪਿਕਅਪ ਵੀ ਓਕੇ ਆ, ਕੋਈ ਸਮੋਕ ਨਹੀਂ, ਕੋਈ ਕੁਛ ਨਹੀਂ। ਜਿਹੜਾ ਇੰਜਨ ਦਾ ਸਾਊਂਡ ਵੀ ਵਿੱਚ ਨਹੀਂ ਆਉਂਦਾ ਜੀ, ਇੰਜੈਕਟਰਾਂ ਦੀ ਨੋਕਿੰਗ ਵੀ ਹੈ ਨਹੀਂ ਇਹਦੀ ਗੱਡੀ ਦੀ, ਇੰਜੈਕਟਰਾਂ ਦਾ ਸਾਊਂਡ ਵੀ ਬਿਲਕੁਲ ਓਕੇ ਆ। ਤੇ ਹੁਣ ਤੁਹਾਨੂੰ ਰੋਕ ਕੇ ਦਿਖਾਉਣੇ ਆ ਜੀ ਇੰਜਨ ਦਾ ਬੈਕ ਕੰਪਰੈਸ਼ਰ, ਗਰਮ ਹੋ ਕੇ ਸਟਾਰਟਿੰਗ, ਤੇ ਇੰਜਨ ਦਾ ਸਾਊਂਡ। ਹਾਂਜੀ ਇੰਜਨ ਦਾ ਸਾਊਂਡ ਤੁਸੀਂ ਦੇਖ ਸਕਦੇ ਹੋ ਜੀ ਬਿਲਕੁਲ ਓਕੇ ਆ, ਸਾਈਲੈਂਟ ਚੱਲ ਰਹੀ ਆ ਪੂਰੀ ਗੱਡੀ। ਜਿਹੜਾ ਆਪਾਂ ਇੰਜਨ ਕੀਤਾ ਵੀ ਖਰੋਟ ਨੂੰ ਪਈ ਆ ਸੱਚੀ। ਤੁਸੀਂ ਦੇਖ ਸਕਦੇ ਹੋ ਜੀ ਜਿਹੜਾ ਆਪਣਾ ਕੰਮ ਕੀਤਾ ਤੁਸੀਂ ਦੇਖ ਸਕਦੇ ਹੋ। ਕੋਈ ਕਿਤੇ ਨਜਾਇਜ਼ ਸਿਲੀਕੋਨ ਨਹੀਂ ਲਾਈ, ਬਿਲਕੁਲ ਸਫਾਈ ਨਾਲ ਇੰਜਨ ਫਿੱਟ ਕੀਤਾ ਜੀ। ਜਿਹੜਾ ਨਾੜ ਜਿੱਥੇ ਲੱਗਣਾ ਆਪਾਂ ਉੱਥੇ ਹੀ ਲਾਇਆ, ਤੁਸੀਂ ਦੇਖ ਸਕਦੇ ਹੋ।
ਖਰੋਟ ਵਾਂਗੂ ਸੁੱਕਾ ਪਿਆ ਜੀ ਇੰਜਣ ਦੀ ਸਫਾਈ ਦੇਖ ਸਕਦੇ ਹੋ ਤੁਸੀਂ, ਤੇ ਇੰਜਣ ਦਾ ਸਾਊਂਡ ਚੈੱਕ ਕਰ ਸਕਦੇ ਹੋ ਜੀ, ਸੁਣ ਸਕਦੇ ਹੋ ਇੰਜਣ ਦਾ ਸਾਊਂਡ। ਤੇ ਹੁਣ ਤੁਹਾਨੂੰ ਦਿਖਾਉਣੇ ਆ ਜੀ ਬੈਕ ਕੰਪਰੈਸ਼ਰ। ਲਓ ਜੀ, ਕੋਈ ਬਲੋ ਨਹੀਂ, ਕੋਈ ਛਿੱਟਾ ਨਹੀਂ, ਬਿਲਕੁਲ ਓਕੇ ਆ ਗੱਡੀ। ਇੰਜਣ ਦੇ ਵਿੱਚ ਕੋਈ ਬਲੋ ਨਹੀਂ ਜੀ। ਤੇ ਹੁਣ ਅਸੀਂ ਕਰਾਂਗੇ ਬੰਦ, ਤੇ ਬੰਦ ਕਰਕੇ ਕਰਾਂਗੇ ਸਟਾਰਟ ਗੱਡੀ। ਚਲੋ ਫੇਰ ਮਾਰ ਬੰਦ ਕਰ, ਫੇਰ ਮਾਰ ਬੰਦ ਕਰ। ਲਓ ਜੀ, ਇੰਜਨ ਦਾ ਸਾਊਂਡ ਜਿਹੜਾ ਬਿਲਕੁਲ ਓਕੇ ਆ, ਤੇ ਗੱਡੀ ਵੀ ਚੱਲ ਗਈ ਆ। 5-7 ਕਿਲੋਮੀਟਰ ਚਲਾਤੀ ਅਸੀਂ। ਤੇ ਜਿਹੜਾ ਤੁਸੀਂ ਢੱਕਣ ਵੀ ਆਪਾਂ ਖੋਲਦੇ ਆ ਜੀ, ਕੋਈ ਪ੍ਰੈਸ਼ਰ ਨਹੀਂ ਬਣਾਉਂਦੀ ਗੱਡੀ, ਕੂਲੈਂਟ ਦਾ ਕੋਈ ਪ੍ਰੈਸ਼ਰ ਨਹੀਂ ਬਣਦਾ ਜੀ, ਬਿਲਕੁਲ ਓਕੇ ਆ। ਇੰਜਨ ਦਾ ਸਾਊਂਡ ਵੀ ਬਿਲਕੁਲ ਓਕੇ ਆ। ਤੇ ਜਿਹੜੀ ਸਾਡੀ ਫਿਟਿੰਗ ਆ ਜੀ ਬਿਲਕੁਲ ਓਕੇ, ਕਿਤੋਂ ਕੋਈ ਲੀਕਿੰਗ ਨਹੀਂ। ਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਸ਼ੇਅਰ, ਲਾਈਕ, ਕਮੈਂਟ। ਧੰਨਵਾਦ।